ਸਾਡੇ ਪਿੰਡਾਂ 'ਚ ਪਤਾ ਕੀ ਹੁੰਦਾ ਹੈ, ਅੱਲਾ ਪਾਕ ਕਿਸੇ ਦੇ ਘਰ ਰਹਿਮਤ ਕਰ ਦੇਵੇ ਨਾ, ਜਾਂ ਧੀ ਪੁੱਤਰ ਦੇ ਦੇਵੇ ਤੇ ਪਿੰਡ ਦੀਆਂ ਔਰਤਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਮੁਬਾਰਕਬਾਦ ਦੇਣ ਨਹੀਂ ਜਾਂ ਖੁਸ਼ ਨਹੀਂ ਹੋਣਗੀਆਂ, ਸਿਰਫ ਇਹ ਪੁੱਛਣਗੀਆਂ ਕਿ ਨੀ ਭੈਣਾ ਤਵੀਰ ਧਾਗਾ ਕਿੱਥੋਂ ਕਰਵਾਇਆ ਜੀ। ਇਹ ਵੇਖ ਲਓ ਸਾਡੀ ਕੁੱਤੀ ਹੈ ਜਿਹੜੀ ਦਾ ਗੁੱਲਰ ਦਿੰਦੀ ਹੈ, ਹੁਣ ਇਹ ਪਤਾ ਨਹੀਂ ਕਿੱਥੋਂ ਤਵੀਰ ਧਾਗਾ ਕਰਵਾ ਰਹੀ ਹੈ ਤੇ ਕਿਹੜੇ ਬਾਬੇ ਕੋਲ ਜਾ ਰਹੀ ਹੈ, ਕੋਈ ਸਮਝ ਨਹੀਂ ਆ ਰਹੀ ਮੈਨੂੰ, ਹਾਲੇ ਤੱਕ ਨਹੀਂ ਸਮਝ ਆਈ। ਇਹ ਵੇਖ ਲਓ ਤੁਹਾਡੇ ਭਰਾ ਨੇ ਨਵਾਂ ਨਲਕਾ ਲੱਭ ਲਿਆ, ਬਿਨਾਂ ਹੱਥੀ ਤੋਂ ਬਿਨਾਂ ਪਾਣੀ ਦੇ ਰਿਹਾ, ਮਾਸ਼ਾਅੱਲਾ ਇਹ ਰੋਡ ਚੱਲ ਰਿਹਾ ਵੇ, ਮਾਸ਼ਾਅੱਲਾ ਵੇਖ ਸਕਦੇ ਹੋ ਤੇ ਬੜੀ ਦੁਨੀਆਂ ਆਉਂਦੀ ਹੈ ਇੱਥੋਂ, ਬੜੀਆਂ ਸ਼ਿਕਾਵਾਂ ਮਿਲਦੀਆਂ ਨੇ, ਕਿਸੇ ਨੂੰ ਫੋੜੀ ਹੋਵੇ, ਫਿਲਸੀ ਹੋਵੇ, ਖਾਂਸੀ ਹੋਵੇ, ਕੋਈ ਬਿਮਾਰੀ ਹੋਵੇ ਤੇ ਸ਼ਿਫਾ ਮਿਲਦੀ। ਬੜੀ ਬੜੀ ਦੁਨੀਆਂ ਇੱਥੋਂ ਘੜੇ ਭਰ ਕੇ, ਕੈਣੀਆਂ ਭਰ ਕੇ ਤੇ ਗੱਡੀਆਂ ਭਰ ਕੇ ਜਾਂਦੇ ਨੇ ਤੇ ਆਹ ਬਾਬਾ ਜੀ ਬਿਲਕੁਲ ਇਹ ਬਜ਼ੁਰਗਾਂ ਕੋਲ ਪੁੱਛਣੇ, ਬਾਬਾ ਜੀ ਆਹ ਕਿਵੇਂ ਮਾਸ਼ਾਅੱਲਾ ਪਾਣੀ ਆ ਰਿਹਾ ਇੱਥੋਂ? ਮਿਹਰਬਾਨੀ ਨਾਲ ਹਾਂਜੀ, ਇਹ ਕਿੰਨੇ ਘੰਟੇ ਆਉਂਦਾ ਦਿਹਾੜੀ ਵਿੱਚ ਜੀ? ਭਾਈ ਇੱਕ ਦੱਸ ਰਿਹਾ ਸੀ ਥੱਲੋਂ ਸਪਲਾਈ ਵਾਲਾ ਪੈਂਪ ਲੰਘ ਰਿਹਾ ਵਾ ਤੇ ਤਾਂ ਆਂਦਾ ਸਪਲਾਈ ਜਾ ਰਹੀ ਹੈ ਨਾ, ਰੋਡ ਤੇ ਜਾ ਰਹੀ ਥੱਲੋ ਪੈਂਪ ਥੱਲੋਂ ਪਾਣੀ ਵਾਲਾ ਜਾ ਰਿਹਾ, ਜਿਸ ਟਾਈਮ ਲੰਘਦਾ ਪਾਣੀ ਉਸ ਟਾਈਮ ਆਉਂਦਾ ਹੈ। ਬੰਦੇ ਕਹਿੰਦੇ ਮੈਨੂੰ ਇੱਕ ਦੱਸਿਆ ਵੀ ਸਪਲਾਈ ਵਾਲਾ ਪਾਣੀ ਲੰਘ ਰਿਹਾ ਤਾਂ 2 ਘੰਟੇ ਚੱਲਦਾ ਤੇ ਚਲੋ ਬਾਬਾ ਜੀ ਬਹੁਤ ਮਿਹਰਬਾਨੀ ਤੁਹਾਡੀ, ਅੱਲਾ ਤੁਹਾਨੂੰ ਕਾਮਯਾਬ ਕਰੇ। ਤੇ ਇਹ ਹੈਗਾ ਜੀ ਹੁਜਰੇ ਰੋਡ ਤੇ ਜੀ ਸ਼ੇਰਗੜ੍ਹ ਹੁਜਰੇ ਤੇ ਰੋਡ ਦੇ ਦਰਮਿਆਨ ਚ ਨਲਕਾ ਹੈਗਾ ਜੀ ਬਾਬਾ ਬੇਰੀ ਵਾਲਾ ਤੇ ਬੜਾ ਮਸ਼ਹੂਰ ਹੈ, ਦੁਨੀਆਂ ਕੈਣੀਆਂ ਟੈਂਕੀਆਂ ਭਰ ਕੇ ਜਾਂਦੀ ਹੈ। ਇਹ ਦੇਖ ਲਓ ਰੋਡ ਚੱਲ ਰਿਹਾ ਨਾ ਤੇ ਅਗਲੀ ਗੱਲ ਫਿਰ ਤੁਸੀਂ ਸਮਝ ਗਏ ਹੋਣੇ, ਜੇ ਮੈਨੂੰ ਸਮਝਾਉਣ ਦੀ ਤੁਹਾਨੂੰ ਜ਼ਰੂਰਤ ਕੋਈ ਨਹੀਂ ਪੈਣੀ ਤੇ ਸਮਝ ਗਏ ਜੇ ਤੁਸੀਂ ਵੈਸੇ ਨਾ। ਇਹ ਵੇਖ ਲਓ ਇਹ ਬਾਬਾ ਬੇਰੀ ਵਾਲਾ ਜੇ ਹੈ, ਉਹ ਵੇਖ ਲਓ ਨਲਕਾ ਚੱਲ ਰਿਹਾ ਜੇ ਤੇ ਹੁਣ ਮੈਂ ਕੀ ਕਰਾਂ, ਮਰ ਜਾਵਾਂ ਮੈਂ, ਖੁਦ ਖੁਸ਼ੀ ਕਰ ਲਵਾਂ ਮੈਂ, ਹੈ ਮਰ ਜਾਵਾਂ ਮੈਂ।